اللہم صلی اللہ محمد و آل محمد. گزارش سے ہے کہ آپ کو پتا ہے کہ پیٹرول نہیں مل رہا. بڑا خوبصورت بہانہ ہے ذاکرہ کو کہ جی پیٹرول کوئی نہیں, لیکن انشاءاللہ بفضل خدا سارے ذاکرین تشریف لے آن کے اور مولا دا ذکر کرن کے یوم ابو طالب علیہ السلام دے حوالے نال. اسی خوش قسمت لوگ ہاں بسانو جناب ابو طالب دے ذکر تے پابندی کوئی نہیں. اج اسی اپنی آزادی نال تے اپنی مرضی نال جناب ابو طالب دا ذکر کر رہے ہیں. جیڑی شخصیت میں ممبر تے تواڈے سامنے ہوں انشاءاللہ بفضل خدا مولا دے کرم نال جلوہ فگن نے خطاب کرن لگی ہے, یہ کسی تعارف دی محتاج نہیں. تے میں انہاں دا بڑا شکر گزار ہاں, بڑی مہربانی کیتی ہے نا عمران حیدر کاظمی صاحب تشریف لے آئے نے. تے اج انج سننا ہے جویں سنن دا حق ہے انشاءاللہ. جیڈا بڑا ذاکر ہے اسے میں یار نال سنو سارے مل کے دونوں ہاتھ بلند کر کے حیدری. دعا ظہور حجت خدا. بسم اللہ الرحمن الرحیم. اللہم اجعل علی کل حجت ابن الحسن صلواتک علیہ وعلیٰ آبائہ فی ہذہ الساعۃ وفی کل ساعۃ مصادل النار ولیا وحافظا وقائدا وناصرا ودلیلا وعینا عطا تسکنہ ورزقات ومتمتعہ فیہا طویلا. یا رب محمد وآل محمد صلی علی محمد وآل محمد واجل فرجا یا قائم آل محمد. اللہم ضرور پڑھو بادشاہ حسین کی ذات. پھر بھی درود ہو آل محمد کی ذات. اللہم صلی علی پھر بھی درود پڑھو بادشاہ کی ذات. جنہوں سلوات آن دیو پڑے جنہوں نہیں آن دینا اللہ علیہ کلو سن کے پڑے پڑے بلند بلند بلند. اپنے اپنے گناہوں دی معافی واسطے پھر بھی سارے سلوات پڑھو. استقبال روح معصومین واسطے خبن کر کے سلوات. نعرہ تکبیر ماشاءاللہ کافی تعداد چو بلند آواز نہ لکھو. نعرہ تکبیر نعرہ رسالت نعرہ رسالت نعرہ حیدری حیدری حسینیت حسینیت یزیدیت یزیدیت اہل محمد دشمنہ تلانت پاک محمد دی دے قاتلان تلانت ازاداری دے دشمنان تلانت ازاداران دے دشمنان تلانت. اگلے پچھلے ایسی سلوات پڑھو ذکر جنت بن جاوے. مالک اللہ توڑے اس پاک مقدس درباری توڑے قبول تے منظور فرماؤں. میرے بھائی دی محنت نظر نیاز لنگر ذاکرین دی پڑھائی میں حکیر دی نوکری امام حسین بادشاہ دی کریم اما اپنی بارگاہ وچ قبول تے منظور فرما. جتنے بیمار ہیں واجب الاحترام بیمار ہیں ذکر دا صدقہ مالک شفا کلی عطا فرما. تقی عباس سید غلام اقبال حسین شاہ جی بیمار ہیں ذکر دا صدقہ مالک شفا کلی عطا فرما. جتنے بے اولاد ہیں اختر عباس رضا فقیر حسین مالک صاحب نو حیاتی علی وارث عطا فرما. شجاع حیدر مالک صاحب نو حیاتی علی وارث عطا فرما. اجازت ہے جی میں عرش دے وسطیاں دا ذکر شروع کراں. 2:17 تو میں ڈیوٹی دی ابتدا کرنی ہے اور 2:17 پڑھ کے مجھے پتہ لگنا ہے میں کتنا پڑھنا ہے. اجازت ہے جی. تمہاری غلط فہمی ہے کہ تم ہم کو مٹا دو گے. جڑا گونگا ہے اسے ہلاوے جدی زبان حرکت کر دی اور زبان نال گواہی دے. تمہاری غلط فہمی ہے کہ تم ہم کو مٹا دو گے. بابا جی میں دعویٰ کیتے دعویٰ بغیر دلیل دے سونا نہیں لگا. حق بن دے میں دلیل بھی دیواں جوانوں سر چوے. تمہاری غلط فہمی ہے کہ تم ہم کو مٹا دو گے. دعویٰ کیتے دلیل کیڑی ہے. تمہاری غلط فہمی ہے کہ
کہ تم ہم کو مٹا دو گے کیوں؟ ہمارے ہاں تو لاکھوں سے 72 جیت جاتے ہیں۔ اس ہاتھ میں سلام جدا ہاتھ اٹھایا جی کرا ہاتھ بلانے کرے کے بولو اے دریا راجپال کسی کا متا امام حسین بادشاہ ارشان رنگ لگ میں بات ہر ممبر تے ادا قبلہ کر دی تسی بولو پھر بھی میں امام حسین دا ذکر نہ بولو پھر بھی میں امام حسین دا ذکر تیرے بولن یا بولن نال میں فرق نہیں اتر سے بہن تے میرا میں حسرت نہیں میں داد لوں داڑی لتی تے بہن تے میرا دے ذکر چاہے کرم ہے بہن تے میرا دا اوقات بسات تو کے کرم ہے لیکن ایک لفظ سرگو دیا لو میں جناب دی دھرتی تے آکھن لگا میں دکھ لگ سی جنوں سمجھ آوے بندہ نہ بولے ڈرتے نہیں ہے موت سے ڈرتی ہے ہم سے موت بولے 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 جڑا ڈرتا ہے نہ بولے جنوں موت تو ڈر لگدا ہے وہ بے شک نہ بولے ڈرتے نہیں ہے موت سے ڈرتی ہے ہم سے موت یہ بھی میرا دعویٰ ہے بابا جی میرا دلیل پھر حق بنتا ہے جا کے اللہ واسطے ڈرتے نہیں ہے موت سے ڈرتی ہے ہم سے موت کیوں ہم لوگ کربلا سے کفن لے کے آتے ہیں سارے بولو ہاتھ میں کر کے اے دریا جی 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 بسم اللہ کرا جی بسم اللہ کرا جی لکھ وار پڑھدا نہیں ڈرتے نہیں ہے موت سے ڈرتی ہے ہم سے موت ہم لوگ کربلا سے کفن کبلا ہم لوگ کربلا سے کفن لے کے آتے ہیں انشاءاللہ 29 مارچ اپنے ویل کل مان کیا اسد عباس بشرط زندگی ڈھیر سارے مولا دے مداح خان پڑھنے میں بھی حاضری دے سکتا توجہ ہے جی چلو ایک لفظ میں ہو رکھا سارے دے موڈے سترو پڑھن لگا بندہ منہ تے ہاتھ رکھے ہاتھ ہٹ سی علی علی دی آواز سی اپنے آپ تے نہیں انہاں دی اطاعت تے فخر ترگڑا ہو میں تیرے مزاج دی ایک سطر رکھا میں جہلت نہیں پہ پڑھدا علی دے منہ وچ پہ پڑھدا علی نو منن والا ان پڑھ ہو سکدا جہل تے ہو ہی نہیں سکدا سرگو دے درخیز علاقے چ میں ایک لفظ رکھ دواں میرا جملہ زمین تے ٹر گیا میں دکھ لگ سی لوکاں دے نشیا ماتمی ڈر گڑ پاکستان دے ہر ممبر تے میں کہو کمل ایمان دا کملا پتر جتنی کوشش کرے ماتمی نہیں ڈر سکدے او دی وجہ کیڑی ہے کرم حسین کا مجھ پر مزید ہو جائے مروں تو لہد میں مولا کی دید ہو جائے ماتمی ڈرتے کیوں نہیں عجیب جذبہ ہے ہر ماں دعائیں کرتی ہے خدا کرے میرا بچہ شہید ہو جائے بول بول ماتمی بولے ماتمی بولے حق بن دے ماتمی دا بولو اے دری جی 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 بسم اللہ کرا اے دری عجیب جذبہ ہے جی لکھوار پڑھ دا کرم حسین کا مجھ پر مزید ہو جائے مروں تو لہد میں مولا کی دید ہو جائے عجیب جذبہ ہے ہر ماں دعائیں کرتی ہے خدا کرے میرا بچہ بولو یار خدا کرے میرا بچہ شہید ہو جائے ایک لفظ ہو رکھا لب پہ رہتا ہے ورد ہر دم ناد علی بن موڑے دشمن کی گردن موڑ چکا ہوں جب سے لگایا ہے چھت پہ میں نے غازی کا علم میں آدھے محلے کے نکاح توڑ چکا بسم اللہ کیسے اتنے آؤ سکے حیدری جی بسم اللہ کرم میرے بہت پیارے بھائی حوالی سین شاہ یا لاہور کھاڑک تو امام حسین بادشاہ انہوں نے پتران نے زندگی دراز فرمایا انہوں نے سایہ اپنی اولاد دے سر تے قائم ہے کہ ذکر دے صدقہ ساڈے واجب الاحترام چاچا ایسے خان اور مالک صحت و تندرستی عطا فرمایا اجازت ہے جی لو جی میں ہوں اتنے تھوڑا اعلان کر دینا 17 اپریل میں 52 12L بشرط زندگی اتنے حاضری دے سکوں ٹھیک ہے جی ہوں راضی ہو جی امام حسین بادشاہ ارشاد رنگ لاوے ایک لفظ ہو رکھ کے تو میں قصیدہ شروع کروں وقت میں بالکل ضائع نہیں کرنا وقت میں ضائع کرنے میری عادت ہی نہیں جتنا مینوں میرا بھائی آکسی میں اتنا پڑھ سا لو ایک مزاج تھوڑی دی سطر رکھاں اور قصیدہ شروع کراں کیونکہ ربیع الاول ہے اور سرکار ابو طالب دا دن اور سرکار محمد دا دن کافی دن رلن آؤ نوید بھائی مولا تے بڑے بڑے بہترین ذاکر تشریف لے آ رہے سرگو دیا لیو دکھ لگ سی اس بندے تے جڑا بندہ آکے میں ٹکر علی دا کھانا مجلس اچ بیٹھا تے علی دا ذکر آیا تے میں سر نہیں ہلایا او بندہ جانے میرا مولا جانے کبلا او بندہ جانے میرا مولا جانے میں اپنے مزاج نہ ستر مشکلوں میں جب گھرے مشکل کشا تک آ گئے یوں ہوا محسوس جیسے ہم خدا تک آ گئے
جاگے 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 مشکلوں میں جب گھرے مشکل کشا تک آ گئے, یوں ہوا محسوس جیسے ہم خدا تک آ گئے. شاہ جی حاجیوں نے بیت دیکھا, ہم نے دیکھا اہل بیت, وہ حرم میں رک گئے, ہم کربلا تک آ گئے. وہ حرم میں رک گئے ہم, وہ حرم میں رک گئے ہم کربلا تک. لو اتنا میں سمجھا رہا ہوں اور میں سطر شروع کر لوں, کیونکہ ربیع الاول ہے اور نعت وہ پڑھ لگا جس نعت تے چنگا بھلا بندہ بھی آکھے نا میں نہیں بولنا, وہ بھی بولدا ہے. اور سرکار دا منبر ہے, سرکار عباس دے علم موجود ہے. میں سرکار دی قسم میں سید مہمان ہوں تہاڈا, نہ وہ بندہ ممبر تے سونے نہیں لگتا جا ممبر تے کوڑ مارے. کوڑیاں دا ممبر نہیں, سچیاں دا ممبر. علی سین شاہ جی مینو سرکار دی قسم میں اے ستر ستارہ ربیع الاول رات کو 3:30 بجے نال ڈیوٹیاں ادا کردا کردا چنیوڑ تو پڑھ کے جدوں میں نکلیا, پھر ساری ڈیوٹیاں رستے دیاں ادا کردا میں ممبر پہنچیا کشمیر. 3:30 دا ٹائم آئی جی میں فرد ثانی تے, اور میں نہیں پتا میں کتنی وار فرد ثانی پڑھی اور انہیں کتنی وار سنے. تیرا مزاج تو کس معیار سنا, سرکار محمد مصطفیٰ دا کلمہ پڑھ کے بندہ مجلس وچ حاضر ہوئے, سرکار محمد دا مہینہ جاری ہوئے تے بندہ نہ بولے, اس بندے نو کلمہ پڑھن دا فائدہ نہیں. لو میرے لفظاں تے غور کرے, جو ماحول صلی اللہ سے بنا ہے, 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 جو ماحول صلی اللہ سے بنا ہے. میں دلیل دے رہا ہوں اول نہ ہو فرشتوں کو آتے سجانا پڑے گا, جمال صلی اللہ علیہ وسلم. کیا کہنے اس بندے نے سمجھ آئی اور بندہ بولیا سر چاہے تیرے مزاج کی فرد ثانی آ کر ویکھا قیمت نہیں, انصاف کتنا کر سکتے ہیں. جمال صلی اللہ سے بنا ہے خدا سے آگے سجانا پڑے گا, سنانے لگا ہوں میں ذکر محمد, سنا لگا ہوں میں ذکر محمد, خدا کو بھی دھرتی پہ آنا پڑے گا. امام حسین ارشاد رنگلاوے کیا کہنے, کیا کہنے. جی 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 بولو بولو جی بولو. یا نبی یا نبی آ جاؤ آ جاؤ آ جاؤ. امام حسین تسی ودے جانے میں قصیدے ودانے جانے. جی میں بسم اللہ کراں لجپال جی, بسم اللہ کراں جی. آؤ ایتھے آؤ ایتھے آؤ میرے کول, میرا ویر صفدر عباس امام حسین بعد چار شاند رنگ لاوے. آؤ بھائی کاشف. لو اگلی سطر جویں جویں بندے ودے قصیدیاں دے شیر ودے قصیدے ودے. امام حسین بعد چار شاند رنگ لاوے. سنا لے لگا ہوں میں ذکر محمد, سنا لگا ہوں میں ذکر محمد, خدا کو بھی دھرتی پہ آنا پڑے گا, خدا کا حقیقی پیا ہے محمد, کہ قرآن کی بھی زبان ہے محمد. خدا کا حقیقی پیا ہے محمد حیدری, خدا کا حقیقی بیاں ہے محمد, کہ قرآن کی بھی زباں ہے محمد. جڑی اگلی سطر ہے وہ تواڈے مسلمان ہون دی دلیل ہونی ہے, وہ میں تو شامل تواڈی ترجمانی کر لوں گا, تو شامل کر لوں گا. شبی کر دے کڑو کہ میں پیادا خدا کا حقیقی محمد, سکیفہ سے رشتہ نہیں ہے کسی کا, سکیفہ سے رشتہ نہیں ہے
کسی کا تبھی ہاتھ سب کو اٹھانا پڑے گا بسم اللہ سارے امینہ کہہ بھی ذکر تھا صدقہ مالک شفا کلی عطا فرما امام حسین بادشاہ ملک صاحب نے صحت و تندرستی عطا فرما آؤ بسم اللہ درود ہو بادشاہ حسین دی ذات تے بسم اللہ کرا جی بسم اللہ کرا اجازت ہے قبلہ بسم اللہ کرا لاجپال ارشد نگلا ویکھیا جی میرے پاس خدا کا شاہ جی حقیقی بیان ہے محمد کے قرآن کی بھی زباں ہے محمد سقیفہ سے رشتہ نہیں ہے کسی کا تبھی ہاتھ سب کو اٹھانا پڑے گا متھے تے شجرہ آن لگے گا جب جا میں جڑی سترہ کر لگا جس واسطے صفدر بھائی میں محنت کر آیا ماں شردہ میدان فرشتیاں نو ایک قافلہ روکیا او قافلے دے وڈے بندے قافلے دے وڈے بندے اس آخیا پتہ کریے او سرکار نظر آ رہا ہے سرکار کو چلیے تو سرکار نو آکھیے بھی سانو لنگن نہیں دیندے وجہ کیڑی ہے بندے ٹر پئے وکھے میرے پاس وکھے ٹر پئے سرکار محمد کول سرکار سانو لنگن نہیں دیندے قبلہ سرکار سانو لنگن نہیں دیندے وجہ کیڑی ہے وجہ کیڑی ہے وجہ کیڑی ہے سر چوے وجہ کیڑی ہے سرکار محمد انہاں لوکاں دے پاسے ویکھن جے وجہ پوچھ دیو تے پھر سن لو جو میں نے کہا تھا وہ جھٹلا گئے تھے میری فاطمہ کا فدک کھا گئے سلام جدا ہاتھ اٹھا جی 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 بسم اللہ بھائی جی بسم اللہ کرا سرکار فرماتے ہیں جو میں نے کہا تھا وہ جھٹلا گئے تھے میری فاطمہ کا ہن اگلی گل ویکھو کون کون سمجھدا ہے سرکار فرماتے ہیں جی پوچھے تے سن لو جو میں نے کہا تھا وہ جھٹلا گئے تھے میری فاطمہ کا فدک کھا گئے تھے جو میں نے کہا تھا وہ جھٹلا فاطمہ کا فدک کھا گئے تھے نہیں تم نے زہرا کی کوئی بھی مانی نہیں تم نے زہرا کی کوئی بھی مانی تمہیں اب جہنم میں جانا پڑے گا راضی ہو جی جی لاجپال تو نورشاں دے نال طبیعت لگی جناب دی ایک قصیدہ ہور پڑھاں جی میرے بھائی دا لکھیا ہوا قصیدہ اور پورے ملک وچ میری پہچان بنے قبلہ میرے دل جاندا تہاڈی موجودگی میں ست رکھا سارے دا موڈ ہے جی سارے دا موڈ ہے جڑے بندے جنہاں جنہاں دا موڈ ہے سلوات سارے پڑھو رہا ہے خدا لو جی قصیدہ بالکل میں اس بندے نوں سمجھانا ہے جہدے دل چلی وسد ہے جس سلی نوں سوچنا ہے بے شک اٹھ کے ٹر جائے میرا اس نوں سلام اٹھ کے ٹر جائے میں راضی ہاں جڑا بندہ علی نو من دے وہ بندہ سر چاہے جو رہا ہے خدا کے پردے میں اسے عالم کو نور ہونا ہے جس نے روکا ہوا ہے محشر کو آج اس کا ظہور ہو کیا کہنے کیا کہنے ہاتھ بلند کر کے بولو حیدری جو رہا ہے خدا کے پردے میں اس سے عالم کو نور ہونا ہے جس نے روکا ہوا ہے محشر کو آج اس کا ہر ویلے دعا منگیا کرو ہر سا نال دعا منگیا کرو اس زندگی دا فائدہ ہی کوئی نہیں جس سا نال جڑا امام زمانہ دی آمد دی دعا نہیں منگدا لفظ تے غور کرے میں بار بار پیدا جو رہا ہے خدا کے پردے سوال کرے عمران قادری تو بار بار پیاد ہے جو رہا ہے خدا کے پردے میں اس سے عالم کو نور ہونا ہے آج جس کا ظہور ہونا ہے میرے مولا دا ظہور ہو سی کیا سبھی کرتے کھڑو کہ میں پیادا ہوں جس کی تلوار کے اشاروں سے قسمت دین بھی سنورنے جس کی
ਸਤਿ ਦੇ ਸਵਾਸ ਤੇ ਮਿਹਨਤ ਕਰ ਆਇਆ ਮੈਨੂੰ ਪਤਾ ਲੱਗਣਾ ਕਿਬਲਾ ਹੁਣੇ ਪਤਾ ਲੱਗਣਾ ਆਪਣਾ ਕੌਣ ਹੈ ਬੇਗਾਨਾ ਕੌਣ ਜਿਸਕੀ ਤਲਵਾਰ ਕੇ ਇਸ਼ਾਰੋਂ ਸੇ ਅੱਛਾ ਕਿਸਮਤ ਦੀਨ ਬੇਸ਼ਵਰ ਨੇ ਹੈ ਖੋਲ ਕੇ ਹੱਥ ਬਨ ਮਰੀਮ ਨੇ ਜਿਸਕੇ ਪੀਛੇ ਨਮਾਜ਼ ਪੜ੍ਹਨੀ ਪੜ੍ਹਨੀ ਹੈ ਉਸਕੇ ਆਨੇ ਸੇ ਮੌਲਵੀ ਸਾਹਿਬ ਤੇਰੇ ਮਕਸਦ ਕੋ ਚੂਰ ਹੋਣਾ ਹੈ ਕਿਉਂਕਿ ਉਸਕੀ ਨਮਾਜ਼ ਕੇ ਅੰਦਰ ਜ਼ਿਕਰ ਹੈ ਦਰ ਜ਼ਰੂਰ ਹੋਣਾ ਹੈ ਹੱਥ ਬੁਲੰਦ ਕਰਕੇ ਸਾਰੇ ਬੋਲੋ ਹਾਏ ਨਰੀ ਸਲਾਮ ਸਲਾਮ ਉਸ ਬੰਦੇ ਨੂੰ ਜਿਹਦਾ ਅਕੀਦਾ ਬੋਲਦਾ ਕੀ ਕਰਾਂ ਮੈਂ ਮੌਜੂ ਸ਼ੁਰੂ ਕੀਤਾ ਕਾਸ਼ਿਫ ਗਰਦੇਜ਼ੀ ਸਾਹਿਬ ਮੈਂ ਮੌਜੂ ਸ਼ੁਰੂ ਕੀਤਾ ਸਰਕਾਰ ਇਮਾਮ ਜ਼ਮਾਨਾ ਦੀ ਆਮਦ ਦਾ ਮੇਰੇ ਵੀਰ ਦੇ ਲਿਖਿਆ ਹੋਇਆ ਕਸੀਦਾ ਉਸ ਮੈਨੂੰ ਆਖਿਆ ਜੀ ਤੁਸੀਂ ਪੜ੍ਹਨਾ 14 ਸ਼ਬਾਨ ਨੁਸ਼ਹਿਰਾ ਵਿਰਕਾ ਮੈਂ ਸ਼ੁਰੂ ਕੀਤਾ ਪਹਿਲੇ ਦਿਨ ਔਰ ਹੁਣ ਤੱਕ ਅਕਸਰ ਮਗਾਮਾਤ 'ਤੇ ਮੈਨੂੰ ਅੱਗੇ ਪੜ੍ਹਨ ਦੀ ਲੋੜ ਹੀ ਨਹੀਂ ਪਈ ਇਹ ਬਾਦਸ਼ਾਹਾਂ ਦਾ ਕਰਮ ਹੈ ਇਮਾਮ ਹੁਸੈਨ ਜ਼ਿਕਰ ਦਾ ਸਦਕਾ ਤੇਰੀ ਕਲਮ 'ਚ ਹੋਰ ਤਸੀਰਤ ਆ ਫਿਰ ਬੀਬੀ ਪਾਕ ਤੁਹਾਨੂੰ ਅਰਸ਼ਾਂ ਦੇ ਰੰਗ ਲਾਵੇ ਅੱਗੇ ਕਮੀ ਕੋਈ ਨਹੀਂ ਲਜਪਾਲ ਹੋਰ ਰੰਗ ਲਾ ਸਰ ਜਵੇ ਅਜੇ ਲਫ਼ਜ਼ ਮੈਂ ਅਗਲੇ ਅੱਖ ਨੇ ਗੱਲ ਜਿਹਨਾਂ ਨੂੰ ਮੇਰੀ ਪਿਛਲੀ ਯਾਦ ਹੈ 14-15 ਸ਼ੋਬਾਨ ਦੀ ਦਰਮਿਆਨੀ ਰਾਤ ਬੀਬੀ ਹਕੀਮਾ ਖਾਤੂਨ ਕੌਣ ਜਨਾਬੇ ਹਸਨ ਅਸਕਰੀ ਦੀ ਫੁੱਫੀ ਬੀਬੀ ਹਕੀਮਾ ਖਾਤੂਨ ਦਿਨ 14-15 ਸ਼ੋਬਾਨ ਦੀ ਦਰਮਿਆਨੀ ਰਾਤ ਮੈਂ ਸਿਹਨੇ ਅਕਦਸੇ ਜਨਾਬੇ ਹਸਨ ਅਸਕਰੀ 'ਚ ਟੁਰਨ ਲੱਗੀ ਹਾਂ ਅਤੇ ਜਨਾਬੇ ਹਸਨ ਅਸਕਰੀ ਆਖਿਆ ਫੁੱਫੀ ਅੱਜ ਨਹੀਂ ਜਾਣਾ ਮੈਂ ਆਖਿਆ ਮੌਲਾ ਕਿਉਂ ਅਤੇ ਮੇਰੇ ਪਾਸੇ ਵੇਖ ਕਹਿੰਦਾ ਜੀ ਮੇਰੇ ਵਿਹੜੇ 'ਚ ਮੇਰੇ ਪੁੱਤਰ ਦਾ ਜ਼ਹੂਰ ਹੈ ਕਿਹਦਾ ਬੋਲਣਾ ਹੈ ਅਕੀਦਾ ਕਿਹਦਾ ਬੋਲਣਾ ਹੈ ਮੇਰੇ ਵਿਹੜੇ 'ਚ ਮੇਰੇ ਪੁੱਤਰ ਦੇ ਜ਼ਹੂਰ ਬੀਬੀ ਆਦੀ ਮੈਂ ਕਦਮਾਂ 'ਤੇ ਹੱਥ ਲਾਇਆ ਮੈਂ ਕਿਹਾ ਤੁਹਾਡਾ ਕੌਲ ਕੌਲੇ ਖੁਦਾ ਤੁਸੀਂ ਜੋ ਆਖਣ ਕਿਆ ਕਹਿੰਦੇ ਤੁਹਾਡੇ ਸਮਝਣ ਦੇ ਤੁਹਾਡਾ ਕੌਲ ਕੌਲੇ ਖੁਦਾ ਤੁਸੀਂ ਜੋ ਆਖਣਾ ਹੈ ਉਹ ਹੋਣਾ ਤੁਸੀਂ ਫਰਮਾਇਆ ਠੀਕ ਹੈ ਰੁਕ ਗਈ ਬੀਬੀ ਆਦੀ ਮੈਂ ਲੇਕਿਨ ਇੱਕ ਗੱਲ ਮੈਂ ਕੀਤੀ ਇਹ ਜੁਮਲਾ ਗੌਰ ਨਾਲ ਸੁਣੋ ਫਿਰ ਸ਼ੇਰ ਦੀ ਸਮਝ ਆ ਸੀ ਬੀਬੀ ਆਦੀ ਮੈਂ ਹੱਥ ਬੱਲੇ ਮੈਂ ਆਖਿਆ ਮੌਲਾ ਮੈਂ ਹੁਣੇ ਨਰਜਸ ਖਾਤੂਨ ਦੇ ਹੁਜਰੇ 'ਚੋਂ ਆਈ ਹਾਂ ਮੈਨੂੰ ਆਸਾਰ ਨਜ਼ਰ ਨਹੀਂ ਆਏ ਤੁਸੀਂ ਆਦਿਓ ਮੇਰੇ ਪੁੱਤਰ ਦੇ ਦਹੂਰ ਆਸਾਰ ਦਾ ਨਾਮ ਆਇਆ ਸਰਕਾਰ ਅਸਲ ਅਸਕਰੀ ਦੇ ਚਿਹਰੇ ਤੇ ਜਲਾਲ ਆਇਆ ਆਪਣੀ ਫੁੱਫੀ ਦੇ ਪਾਸੇ ਵੇਖ ਕੇ ਦਿਨ ਉਸਕੇ ਆਸਾਰ ਮਾਮ ਕੈਸੇ ਹੋ ਜੋ ਥਮਾ ਕੇ ਵਜੂਦ ਸੇ ਪਹਿਲੇ ਸਲਾਮ ਜਿਹੜਾ ਇਮਾਮ ਜ਼ਮਾਨਾ ਦੀ ਅਜ਼ਮਤ 'ਤੇ ਬੋਲਦਾ ਜਿਹੜਾ ਚਾਹੁੰਦਾ ਮੈਂ ਇਮਾਮ ਜ਼ਮਾਨਾ ਦੀ ਫੌਜ 'ਚ ਫਰਤੀ ਹੋਵਾਂ ਸਰ ਜਾਵੇ ਜਦੋਂ ਮੇਰੀ ਸੈਡ ਆਖਿਆ ਮੈਂ ਆਖਿਆ ਹੁਣ ਨਰਜਸ ਖਾਤੂਨ ਦੇ ਹੁਜਰੇ 'ਚੋਂ ਆਸਾਰ ਨਜ਼ਰ ਨਹੀਂ ਆਏ ਲਫ਼ਜ਼ ਆਸਾਰ ਆਏ ਸਰਕਾਰ ਹਸਲ ਇਸ ਕਰੀਮਾਂ ਦੇ ਫੁੱਫੀ ਦੇ ਪਾਸੇ ਵੇਖ ਕੇ ਉਸਕੇ ਆਸਾਰ ਮਾਮ ਕੈਸੇ ਹੋ ਜੋ ਥਮਾ ਕੇ ਵਜੂਦ ਸੇ ਪਹਿਲੇ ਉਸਕੇ ਆਸਾਰ ਮਾਮ ਕੈਸੇ ਹੋ ਜੋ ਥਮਾ ਕੇ ਵਜੂਦ ਸੇ ਪਹਿਲੇ ਅੰਬੀਆ ਵੀ ਨਬੀ ਨਬਨ ਪਾਏ ਜਿਸਕੇ ਘਰ ਪੇ ਦਰੂਦ ਸੇ ਪਹਿਲੇ ਜਿਸਕੇ ਘਰ ਪੇ ਦਰੂਦ ਸੇ ਪਹਿ ਮੇਰੀ ਕਿਸਮਤ ਕੇ ਆਜ ਘਰ ਮੇਰੇ ਜਲਵਾਏ ਕੋਏ ਤੂਰ ਹੋਣਾ ਹੈ ਮੇਰੇ ਮਹਦੀ ਸੇ ਫਿਰ ਜ਼ਮਾਨੇ ਮੇ ਮੁਸਤਫਾ ਕਾ ਜ਼ਹੂਰ ਪਲਦ ਕਰਕੇ ਬੋਲੋ ਹੈ ਨਰੀ ਵਸਦੇ ਰਹੋ ਮੇਰੇ ਮਹਾਦੀ ਸੇ ਫਿਰ ਜ਼ਮਾਨੇ ਮੇ ਮੁਸਤਫਾ ਕਾ ਜੇ ਸ਼ੇਰ ਵਾਸਤੇ ਮੈਂ ਕਸੀਦਾ ਸ਼ੁਰੂ ਕੀਤਾ ਹੈ ਬਾਈ ਜੀ ਬਿਸਮਿਲਾ ਕਰਾਂ ਜੀ ਇਹ ਡਬਲ ਦਾਦ ਹੈ ਮੇਰੇ ਮਹਾਦੀ ਸੇ ਫਿਰ ਜ਼ਮਾਨੇ ਮੇ ਮੁਸਤਫਾ ਕਾ ਜੀ ਜੀ ਬਿਸਮਿਲਾ ਕਰ ਮੁਸਤਫਾ ਕਾ ਜ਼ਹੂਰ ਬੋਲੋ ਯਾਰ ਮੇਰੇ ਮਹਾਦੀ ਸਰਕਾਰ ਪ੍ਰਬੰਧਨ ਮੇਰੇ ਮਹਾਦੀ ਸੇ ਫਿਰ ਜ਼ਮਾਨੇ ਮੇ ਮੁਸਤਫਾ ਕਾ ਜ਼ਹੂਰ ਜਿਹੜਾ ਬੰਦਾ ਜ਼ਮੀਨ ਨਾਲ ਵਿਲ ਜੇ ਤਰਗੜਾ ਹੋਵੇ ਮੈਂ ਅਗਲੀ ਸਤ ਰੱਖਾਂ ਬੀਬੀਆਂ ਦੀ ਸਾਰੀ ਰਾਤ 14-15 ਸ਼ੋਬਾਨ ਦੀ ਦਰਮਿਆਨੀ ਰਾਤ ਬੀਬੀਆਂ ਦੀ ਮੈਂ ਬਹਿ ਕੇ ਸਿਹਨੇ ਅਕਦਸ ਜਨਾਬੇ ਹਸਨ ਅਸਕਰੀ ਵਿੱਚ ਇੰਤਜ਼ਾਰ ਕੀਤਾ ਕਿਸ ਗੱਲ ਦਾ ਹੁਣੇ ਬੱਚੇ ਦੇ ਰੋਣ ਦੀ ਆਵਾਜ਼ ਆਵੇ ਮੈਂ ਮੌਲਾ ਕੋਲ ਜਾਵਾਂ ਸਭ ਤੋਂ ਪਹਿਲੇ ਮੁਬਾਰਕ ਹੀ ਮੈਂ ਦੇਵਾਂ ਬੀਬੀ ਆਦੀ ਫਜਰ ਦਾ ਵੇਲਾ ਹੋਇਆ ਰੋਣ ਦੀ ਆਵਾਜ਼ ਨਾ ਆਈ ਬੀਬੀ ਆਦੀ ਮੈਂ ਟੁਰੀ
ਬੀਬੀ ਆਦੀ ਮੈਂ ਨਰਜਸ ਖਾਤੂਨ ਦੇ ਹੁਜਰੇ ਦਾਖਲ ਹੋਈ, ਨੂਰ ਇਤਨਾ ਆ ਮੈਨੂੰ ਨਜ਼ਰ ਕੁਝ ਨਹੀਂ ਆਇਆ। ਜਾਗੇ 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 ਨੂਰ ਇਤਨਾ ਮੈਨੂੰ ਨਜ਼ਰ ਕੁਝ ਨਹੀਂ ਆਇਆ। ਮੈਨੂੰ ਉਸ ਬੰਦੇ ਤੇ ਦੁੱਖ ਲੱਗਸੀ ਜਿਸ ਬੰਦੇ ਘਰ ਜਾ ਕੇ ਆਖਣਾ ਮੈਨੂੰ ਪਤਾ ਨਹੀਂ ਲੱਗਾ ਲਾ ਕੇ ਫੜਿਆ ਚੰਗਾ ਹੈ, ਲੇਕਿਨ ਮੈਨੂੰ ਪਤਾ ਨਹੀਂ ਕੀ ਫੜਿਆ। ਲੇਕਿਨ ਜਿਹੜਾ ਬੰਦਾ ਹਾਜ਼ਰ ਹੀ ਉਹ ਬੰਦਾ ਸਰ ਜਾਵੇ ਅੱਲਾ ਵਾਸਤੇ ਸਰ ਜਾ। ਬੀਬੀਆਂ ਦੀ ਮੈਂ ਨਰਜਸ ਖਾਤੂਨ ਦੇ ਹੁਜਰੇ ਖੜਾ ਕਿ ਜਦੋਂ ਨਜ਼ਰ ਕੁਝ ਨਹੀਂ ਆਇਆ, ਮੈਂ ਖਿਆ ਅਲੀਆ ਦੇ ਕਰੀ ਫੀ ਸਬੀ ਲਿਲਾ, ਅਲੀ ਮੇਰੀ ਮਦਦ ਕਰ। ਬੀਬੀਆਂ ਦੀ ਮਦਦ ਮੰਗਣ ਦੀ ਦੇਰ ਆਈ, ਮੇਰੀ ਅੱਖਾਂ 'ਚ ਨੂਰ ਆਇਆ, ਨੂਰ ਆਇਆ ਮੈਨੂੰ ਨਜ਼ਰ ਆਇਆ। ਮੈਂ ਡਿੱਠਾ ਕਿਆ ਮੇਰੇ ਮਹਾਦੀ ਕਾ ਸਰ ਥਾ ਸਜਦੇ ਮੈਂ। ਸਲਾਮ ਸਲਾਮ ਸਲਾਮ। ਜਿਹੜਾ ਬੰਦਾ ਇਮਾਮੇ ਜ਼ਮਾਨਾ ਦਾ ਨੌਕ ਜੀ ਬਿਸਮਿਲ੍ਲਾ ਕਰਾ ਨੌਕਰ ਹਜੀ ਤਾਬੇਦਾਰ ਆ ਸਰ ਚਵੇ ਜਦ ਮੈਂ ਸ਼ੇਰ ਮੁਕੰਮਲ ਕਰ ਲਵਾਂ ਸਰ ਭਾਈ ਜਾਨ। ਮੇਰੀ ਸਹਿਲ ਆਖਿਆ ਮੈਂ ਦਾਖਲ ਹੋਈ, ਨਜ਼ਰ ਆਇਆ ਨਜ਼ਰ ਆਇਆ ਕਿਆ ਮੇਰੇ ਮਹਾਦੀ ਕਾ ਸਰ ਥਾ ਸਜਦੇ ਮੈਂ। ਕਿਬਰੀਆ ਕਾ ਵੀ ਜ਼ਹਿਨ ਲਗਤਾ ਥਾ ਮੇਰੇ ਮਹਾਦੀ ਕਾ ਸਰ ਥਾ ਸਜਦੇ ਮੈਂ। ਕਿਬਰੀਆ ਕਾ ਵੀ ਜ਼ਹਿਨ ਲਗਤਾ ਥਾ ਮੇਰੇ ਮਹਾਦੀ ਕਾ ਸਰ ਥਾ ਸਜਦੇ ਮੈਂ। ਹਾਜ਼ਰ ਹੋਇਆ ਇਮਾਮ ਹੁਸੈਨ ਤੁਹਾਨੂੰ ਅਰਸ਼ਾਂ ਦੇ ਲੰਘ ਲਾਵੇ। ਭੈਣ ਅਤੇ ਵੀਰਾ ਤੁਹਾਨੂੰ ਕਿਸੇ ਦਾ ਮੁਹਤਾਜ ਨਾ ਕਰਾਂ। ਇੱਕ ਵੈਣ ਮੈਂ ਕਰਨਾ, ਸਲਾਮ ਕਰਦਾ ਜ਼ਿੰਦਗੀ ਬਾਕੀ ਮੁਲਾਕਾਤ ਬਾਕੀ। 6 ਘੰਟੇ ਵੀ ਪੜ੍ਹਨ 'ਤੇ ਗੱਲ ਹੋਈ ਹੈ, 1 ਲਮਹਾ ਵੀ ਪੜ੍ਹਨ 'ਤੇ ਗੱਲ ਹੋਈ ਹੈ। ਸ਼ਰੀਫ ਹਨ ਅਤੇ ਲੁੱਟੇ ਗਏ ਜੀ। ਮੈਂ ਬਿਸਮਿਲ੍ਲਾ ਕਰਾਂ ਸਦਕੇ ਜਾ, ਅੱਲਾ ਤੁਹਾਡੇ ਮਾਤਮ ਕਬੂਲ ਕਰੇ। ਹਾਂਜ ਬਸ ਇਤਨੀ ਹਾਏ ਬਸ ਸੱਚੇ ਮੈਂ ਇਹਨੂੰ ਕਰਨ ਲੱਗਾ ਜੀ। ਤੈਨੂੰ ਸਮਝ ਆ ਗਿਆ ਜਿੱਥੇ ਤੈਨੂੰ ਯਾਦ ਆ ਸੀ ਤੇਰੀ ਅੱਖ ਵਸੀ। ਇੱਕ ਗੱਲ ਮੈਂ ਸਮਝਾ ਲਵਾਂ, ਪਹਿਲੀ ਬਾਤ ਜਦੋਂ ਨਬੀ ਦੀ ਦੇ ਦਰਵਾਜ਼ੇ 'ਤੇ ਆਏ ਬੋਲੋ ਸਰਦਾਰ ਸਾਹਿਬ, ਨਬੀ ਰੁਕਨ, ਨਬੀ ਇਜਾਜ਼ਤ ਮੰਗੀ। ਜਦੋਂ ਮੈਂ ਸੁਣਿਆ ਮੈਂ ਬੜਾ ਪਰੇਸ਼ਾਨ ਹੋਇਆ। ਆਪਣੇ ਮਿਜ਼ਾਜ ਦੀ ਬਾਤ ਕਰ ਜੀ ਬਿਸਮਿਲ੍ਲਾ ਕਰਾਂ। ਹਾਈ ਵੀ ਪਿਊ ਖੜਾ ਵੀ ਦੀਦੇ ਦਰਵਾਜ਼ੇ 'ਤੇ ਮੰਗਦਾ ਵੀ ਇਜਾਜ਼ਤ ਹੈ। ਕਿਤਾਬ ਦਾ ਨਾਮ ਹੈ ਮੁਸਾਹਿਬ ਆਲੇ ਅਹਿਮਦ। ਮੇਰੀ ਗੱਡੀ 'ਚ ਕਿਤਾਬ ਪਈ, ਜਦ ਦਿਲ ਹੋਵੇ ਮੈਂ ਵੀ ਖਾ ਸਕਦਾ। ਕਿਤਾਬ ਵਾਲਾ ਲਿਖਦੇ ਸਿਰਫ ਨਬੀ ਇਜਾਜ਼ਤ ਨਾਲ ਮੰਗਦੇ ਰੋਂਦੇ ਵੀ ਆ। ਕਿਤਾਬ ਵਾਲਾ ਲਿਖਦਾ ਨਬੀ ਸਿਰਫ ਇਜਾਜ਼ਤ ਮੰਗੀ ਇਸ ਵਾਸਤੇ, ਹਾਈ ਪਿਊ ਦੀ ਦੇ ਦਰਵਾਜ਼ੇ 'ਤੇ ਕਢਾਏ, ਨਬੀ ਸਿਰਫ ਇਜਾਜ਼ਤ ਇਸ ਵਾਸਤੇ ਮੰਗੀ ਇਹ ਜਿਹੜੇ ਮੇਰੇ ਨਾਲ ਆ ਇਹਨਾਂ ਇਹਨਾਂ ਨੂੰ ਪਤਾ ਲੱਗ ਜਾਏ ਇਹ ਦਰਵਾਜ਼ਾ ਕਿਸ ਅਜ਼ਮਤ ਦਾ ਮਾਲਿਕ ਹੈ। ਹਾਏ ਹਾਏ ਅੱਲਾਹ ਤੁਹਾਡੀ ਹਾਏ ਕਬੂਲ ਕਰੇ। ਇਹ ਦਰਵਾਜ਼ਾ ਕਿਸ ਅਜ਼ਮਤ ਦਾ ਮਾਲਿਕ ਹੈ, ਇਸ ਦਰਵਾਜ਼ੇ ਦੇ ਅੰਦਰ ਰਹਿਣ ਵਾਲੇ ਕਿਸ ਸ਼ਾਨ ਦੇ ਮਾਲਿਕ ਹੈ। ਪਹਿਲੀ ਬਾਤ ਸਮਝ ਆ ਗਈ, ਰੋਣ ਲੱਗ ਪਏ ਹੋ, ਵੈਣ ਕਰਨ ਲੱਗ ਪਏ ਹੋ। ਇੱਕ ਬਾਤ ਮੈਂ ਹੋਰ ਸਮਝਾਵਾਂ, ਮੈਂ ਵੈਣ ਕਰਾਂ। ਦੂਸਰੀ ਬਾਤ, ਜਦੋਂ ਧੀ ਪਿਊ ਦੇ ਸਾਹਮਣੇ, ਬਾਬਾ ਜੀ ਜਦੋਂ ਕਿਤਾਬ ਵੱਲ ਲਿਖਦਾ ਜਦੋਂ ਵੀ ਸੈਣ ਪਿਊ ਦੇ ਸਾਹਮਣੇ ਆਏ, ਨਬੀ ਉੱਠ ਕੇ ਤਾਜ਼ੀਮ ਕੀਤੀ। ਔਰ ਸਿਰਫ ਨਬੀ ਸਰਦਾਰ ਸਾਹਿਬ ਉੱਠ ਕੇ ਤਾਜ਼ੀਮ ਨਹੀਂ ਕੀਤੀ ਸ਼ਾਹ ਜੀ, ਨਬੀ ਆਪਣੀ ਅਬਾ ਲਹਾ ਕੇ ਜ਼ਮੀਨ 'ਤੇ ਵਿਛਾਈ, ਧੀ ਨੂੰ ਬਿਠਾਇਆ, ਆਪ ਕੋਲ ਖੜੇ ਹੋ ਗਏ। ਸੈਣ ਆਖਿਆ ਬਾਬਾ ਮੈਂ ਧੀਆਂ ਤੁਸੀਂ ਪਿਊ ਹੋ, ਉੱਠਦੇ ਕਿਉਂ? ਰੋ ਕਿਆ ਤਨ ਮੈਂ ਕੋਈ ਆਪਣੀ ਮਰਜ਼ੀ ਨਾਲ ਉੱਠਦਾ। ਅੱਲਾ ਤੁਹਾਡੀ ਹਾਏ ਕਬੂਲ ਕਰੇ, ਅੱਲਾ ਤੁਹਾਡੇ ਵਹਿਣ ਕਬੂਲ ਕਰੇ। ਸ਼ਰਮ ਨਾ ਕਰੀ ਅੱਲਾ ਵਾਸਤੇ ਜੀ ਕਰਾਂ, ਮੈਂ ਕੋਈ ਆਪਣੀ ਮਰਜ਼ੀ ਨਾਲ ਉੱਠਦਾ, ਤੂੰ ਮੇਰੇ ਸਾਹਮਣੇ ਆਉਂਦੀ, ਅੱਲਾ ਦਾ ਹੁਕਮ ਆਉਂਦਾ, ਉੱਠ ਕੇ ਤਾਜ਼ੀਮ ਕਰ, ਆਓ ਮੇਰੀ ਮੋਸਨ ਆ ਗਈ। ਔਰ ਸਰਗੋਦੇ ਵਾਲੇ ਉਹ ਕਿਤਾਬ ਵਾਲਾ ਲਿਖਦੇ ਸਿਰਫ ਨਬੀ ਉੱਠ ਕੇ ਤਾਜ਼ੀਮ ਨਾਨ ਕਰਦੇ, ਨਬੀ ਧੀ ਦੇ ਹੱਥ ਹੀ ਚੁੰਮਦੇ। ਰੋਵਣਾ ਸਹਿਣ ਆਖਿਆ ਬਾਬਾ ਤੂੰ ਰੋਣਾ ਕਿਉਂ ਹੈ? ਰੋ ਕਿਆ ਕਹਿਣਾ ਜ਼ਹਰਾ ਮੈਨੂੰ ਕੋਈ ਮੇਲਾ ਯਾਦ ਆਉਂਦਾ ਜੀ ਕਰਾਂ। ਮੈਂ ਬਿਸਮਿਲ੍ਲਾ ਕਰਾਂ, ਮੈਂ ਬਿਸਮਿਲ੍ਲਾ ਕਰਾਂ। ਅਜ਼ਾਦਾਰ ਇਮਾਤਮੀ ਅਦੇ ਸਹੀ ਅਜ਼ਾਦਾ,
ਜਿਤਨੀ ਦੇਰ ਧੀ ਬੈਠੀ ਰਵੇ ਆ ਪਿਓ ਖੜਾ ਰਵੇ। ਦੋ ਬਾਤਾਂ ਸਮਝਾ ਲਈਆਂ, ਤੀਸਰੀ ਬਾਤ ਨਬੀ ਟੁਰ ਕੇ ਦੁਨੀਆ ਤੋਂ। ਮੈਂ ਸਹੀ ਇੱਦਾਂ ਮੈਂ ਇਹੋ ਕੁਝ ਆਖ ਸਕਦਾ, ਇੰਤਜ਼ਾਰ ਕਰਦੀ ਰਹੀ ਮੁਹੰਮਦ ਦੀ ਧੀ। ਸਰਗੋਦਿਆ ਲਿਓ, ਮੈਂ ਝੂਠ ਬੋਲਾਂ, ਮੈਂ ਸਹਿਣ ਦਾ ਮੁਜਰਿਮ ਹਾਂ। ਕੋਈ ਨਹੀਂ ਆਇਆ, ਕੋਈ ਆਵੇ ਸਹਿਣ ਦਾ ਦੇ ਨਾ, ਕੋਈ ਆਵੇ ਆ ਕੇ ਆਖੇ ਜ਼ਹਰਾ ਤੇਰੇ ਬਾਬੇ ਦੇ ਵੱਡੇ ਅਰਮਾਨ। ਕੋਈ ਨਹੀਂ ਆਇਆ, ਕਸਰਲ ਕੈਮ ਦੇ ਦੂਰ ਨਜ਼ਦੀਕ ਤੋਂ ਦਾਦਾਰ ਇਕੱਠੇ ਹੋ, ਕੋਈ ਨਹੀਂ ਆਇਆ। ਤਾਰੀਖ ਆਦੀ ਹੈ ਸੱਤਵੇਂ ਜਾਂ ਨਾਵੇਂ ਦਿਨ, ਸੱਤਵੇਂ ਜੀ। ਮੈਂ ਬਿਸਮਿਲਾ ਕਰਾਂ, ਮੈਂ ਬਿਸਮਿਲਾ ਕਰਾਂ, ਤੇਰੇ ਵਹਿਣ ਤੋਂ ਧਿਆਨ ਮੇਰੇ ਪਾਸ ਰਵੇ। ਬਜ਼ੁਰਗ ਆਦੇ, ਮਾਤਮੀ ਮਲੰਗ ਆਦੇ, ਆਏ ਹੈਨ ਹੋਰ ਰੰਗ ਨਾਲ ਆਏ। ਮੇਰੀ ਗੱਲ ਦਾ ਜਵਾਬ ਦੇਣਾ, ਲੇਕਿਨ ਜਿਹੜਾ ਲਫ਼ਜ਼ ਮੈਂ ਆਖਣਾ ਚਾਹੁੰਦਾ, ਇਤਨੀ ਗੁਰਬਤ ਸਹੀਦਾਂ 'ਤੇ, ਤਾਰੀਖ ਆਦੀ ਹੈ ਸੱਤਵੇਂ ਜਾਂ ਨਾਵੇਂ ਦਿਨ, ਵੱਡੀ ਧੀ ਦੇ ਗੱਲ 'ਚ ਭਾਈ ਪਾ ਕੇ ਦੀ ਜ਼ੈਨਬ, ਤੂੰ ਮੈਨੂੰ ਮੇਰੇ ਬਾਬੇ ਕਾਣ ਪਰਚਾ, ਮੈਂ ਤਿੰਨ ਤੇਰੇ ਨਾਨੇ ਕਾਣ ਪਰਚਾਵਾਂ। ਅਸੀਂ ਗਰੀਬ ਹੀ ਐਡੇ ਹੋ ਗਏ ਹਾਂ, ਸਾਨੂੰ ਕਿਸੇ ਨਹੀਂ ਆਖਿਆ ਜ਼ਹਰਾ ਤੇਰੇ ਬਾਬੇ ਦੇ ਵੱਡੇ ਅਰਮਾਨ। ਸਦਕੇ ਸਦਕੇ ਸਦਕੇ, ਅੱਲਾ ਮਾਤਮ ਕਬੂਲ ਕਰੇ ਜੀ, ਜਿਹੜੇ ਬੰਦੇ ਹਾਜ਼ਰ ਹੋ ਸਰ ਚਵੇ। ਦੋ ਗੱਲਾਂ ਮੈਂ ਸਮਝਾਈਆਂ ਜੀ, ਪਹਿਲੀ ਬਾਤ ਨਬੀ ਧੀ ਦੇ ਦਰਵਾਜ਼ੇ 'ਤੇ ਇਜਾਜ਼ਤ ਮੰਗੀ, ਦੂਸਰੀ ਬਾਤ ਜਦੋਂ ਧੀ ਪਿਓ ਦੇ ਸਾਹਮਣੇ ਆਈ ਨਬੀ ਉੱਠ ਕੇ ਤਾਜ਼ੀਮ ਕੀਤੀ, ਤੀਸਰੀ ਬਾਤ ਨਬੀ ਟੁਰ ਕੇ ਦੁਨੀਆ ਤੋਂ। ਕੋਈ ਨਹੀਂ ਆਇਆ, ਕੋਈ ਦਿਨਾਂ ਦੇ ਬਾਅਦ ਅਦੀ ਮੇਰਾ ਦਿਲ ਨੇ, ਮੈਂ ਦਰਬਾਰ ਜਾਵਾਂ। ਤਾਈਦ ਕਰੇ ਕਿਬਲਾ ਮੇਰੇ, ਵਾਜਬੁਲ ਇਤਰਾਮ ਤਸ਼ਰੀਫ ਫਰਮਾਇਆ, ਮੇਰੇ ਲਫ਼ਜ਼ਾਂ ਦੀ ਤਾਈਦ ਕਰੇ। ਨਬੀ ਟੁਰ ਕੇ ਦੁਨੀਆ ਤੋਂ, ਅਦੀ ਮੇਰਾ ਦਿਲ, ਮੈਂ ਦਰਬਾਰ ਜਾਵਾਂ। ਦਰਬਾਰ 'ਚ ਆਈ, ਮੈਂ ਸਹੀ ਅਦਾ ਮੈਂ ਕਦੇ ਨਹੀਂ ਪੜਿਆ, ਕਿਤਨੀ ਦੇਰ ਖੜੀ ਰਹੀ। ਮੈਨੂੰ ਗਾਜ਼ੀ ਦੇ ਕੱਟੇ ਬਾਜ਼ੂਆਂ ਦੀ ਕਸਮ, ਮੈਂ ਜੋ ਕੁਝ ਕਿਤਾਬ 'ਚ ਪੜਿਆ ਮੈਂ ਉਹ ਲਫ਼ਜ਼ ਤੈਨੂੰ ਸਮਝਾ ਸਕਿਆ। ਤੂੰ ਉਤਨਾ ਰੋਸੇ ਜਿਤਨਾ ਸਹਿਣ ਨੂੰ ਮਨਜ਼ੂਰ ਹੋ ਸੀ। ਤਾਰੀਖ ਆਦੀ ਗਏ ਇਤਨੀ ਦੇਰ ਖੜੀ ਰਹੀ, ਇਤਨੀ ਦੇਰ ਖੜੀ ਰਹੀ, 350 ਬੰਦਾ ਹੱਸਦਾ ਰਹੀ ਆ ਮੁਹੰਮਦ ਦੀ ਧੀ ਰੋਣ ਦੀ। ਅੱਲਾ ਤੇਰਾ ਮਾਤਮ ਕਬੂਲ ਕਰੇ। ਬੜਾ ਅਮੀਰ ਬੰਦਾ ਜਿਹੜਾ ਮੁਹੰਮਦ ਦੀ ਧੀ ਦੇ ਦੁੱਖਾਂ 'ਤੇ ਹਾਏ ਨਹੀਂ ਕਰ ਸਕਦਾ। ਜੀ ਕਰਾਂ, ਜੀ ਕਰਾਂ, ਜੀ ਕਰਾਂ, ਜੀ ਕਰਾਂ, 350 ਬੰਦਾ ਕੁਰਸੀਆਂ 'ਤੇ ਬਹਿ ਕੇ ਹੱਸਦਾ ਰਹੀ ਆ। ਹੱਥ ਨਾਲ ਜੋੜੋ ਜੀ, ਨੌਕਰਾਂ 350 ਬੰਦਾ, ਮੈਂ ਤਫਸੀਲ ਕਰਾਂ, ਮੈਨੂੰ ਕਮ ਅਜ਼ ਕਮ 3 ਘੰਟੇ ਚਾਹੀਦੇ ਨੇ। ਇੱਕ ਲਫ਼ਜ਼ ਮੈਂ ਆਖਣ ਲੱਗਾ, ਇੱਕ ਵਹਿਣ ਜਿਹੜਾ ਮੈਂ ਸਮਝਾਉਣਾ ਔਰ ਮੈਂ ਸਲਾਮ ਕਰਨਾ, ਜਿਸ ਵਾਸਤੇ ਇਤਨੀ ਮਿਹਨਤ ਕਰ ਰਿਹਾ। 350 ਬੰਦਾ ਹੱਸਦਾ ਰਹੀ ਆ ਮੁਹੰਮਦ ਦੀ ਧੀ। ਉਹ ਮੈਂ ਸਦਕੇ ਜਾਵਾਂ, ਅਜ਼ਾਦਾਰ ਇਹਨਾਂ ਦਿਨ ਇਮਰਾਨ ਕਾਜ਼ਮੀ ਮਾਂ ਵਾਸਤੇ 350 ਬੰਦਾ ਹੱਸਦਾ ਰਹੀ ਆ। ਜਦੋਂ ਧੀ ਦਰਬਾਰ 'ਚ ਆਈਏ, 950 ਬੰਦਾ ਕੁਰਸੀਆਂ 'ਤੇ ਬਹਿ ਕੇ। ਸਦਕੇ ਸਦਕੇ, ਤਫਸੀਲ ਨਾ ਕਰਾਂ, ਬਸ ਜ਼ਿਆਦਾ ਬਿਠਾਵਾਂ ਨਾ, ਵਾਜਬੁਲ ਇਤਰਾਮ ਨੂੰ ਮੈਂਬਰ ਦੇਵਾਂ। ਦਰਬਾਰ 'ਚ ਆਈ, ਮੈਂ ਇਹ ਵੀ ਕਦੇ ਨਹੀਂ ਪੜਿਆ ਕਿਤਨੀ ਦੇਰ ਖੜੀ ਰਹੀ, ਠੀਕ ਹੈ ਜੀ। ਦਰਬਾਰ ਬਸ ਉਹ ਖੜੀ ਰਹੀ ਜਿਹਨੂੰ ਮੁਹੰਮਦ ਖੜਾ ਨਾ ਹੋਵਣ ਦੇ। ਇਹੋ ਲਫ਼ਜ਼ ਤੈਨੂੰ ਸਮਝ ਆ ਜਾਏ, ਉਹ ਖੜੀ ਰਹੀ ਜਿਹਨੂੰ ਪਿਓ ਕਦੇ ਖੜਾ ਨਾ ਹੋਵਣ ਦੇ। ਦਰਬਾਰ 'ਚ ਪਹੁੰਚੀ, ਜਿਹੜਾ ਤਖ਼ਤ 'ਤੇ ਬੈਠਾ ਦਾ ਕਿਵੇਂ, ਕਾਫੀ ਦੇਰ ਦੇ ਬਾਅਦ ਆਦਾ ਕਿਵੇਂ ਆਈ, ਬੀਬੀ ਆਦੀ ਪਿਓ ਦਾ ਹੱਕ ਮੰਗਣ ਆਦੇ, ਕੋਈ ਗਵਾਹ ਹੈ? ਬੀਬੀ ਆਦੀ ਸਲਮਾਨ ਦੇ ਗਵਾਈ, ਅਦੇ ਤੁਹਾਡੇ ਘਰ ਦਾ ਨੌਕਰ ਨਹੀਂ ਮੰਨੇਦਾ, ਬੀਬੀ ਆਦੀ ਦੇ ਗਵਾਈ, ਅਦੇ ਨਹੀਂ ਮੰਨੇਦਾ, ਬੀਬੀ ਆਦੀ ਉੱਠੋ, ਹਸਨ ਅਤੇ ਹੁਸੈਨ ਮਾਂ ਦੀ ਗਵਾਈ ਦਿਓ, ਅਦੇ ਪੁੱਤਰਾਂ ਦੀ ਗਵਾਈ ਨਾ ਮਨਜ਼ੂਰ ਹੈ। ਮੈਂ ਤਾਰੀਖ 'ਚ ਜੋ ਮੈਂ ਪੜ੍ਹਨ ਲੱਗਾ, ਉਹ ਮੈਂ ਜੋ ਕਿਤਾਬ 'ਚ ਪੜ੍ਹੇ, ਮੇਰਾ ਦਿਲ ਨੇ, ਮੈਂ ਉਹਦੇ ਲਫ਼ਜ਼ ਆਖ ਦੇਵਾਂ। ਤਾਰੀਖ ਲਿਖਦੀ ਹੈ ਦੁਨੀਆਦਾਰੀ 'ਚ, ਵੇਖੋ ਜਿਹੜੇ ਗਰੀਬ ਘਰ ਦੀ ਧੀ ਹੋਵੇ ਮਰ ਵੈਂਦੀ ਹੈ, ਸਰਗੋਦੇ ਵਾਲੇ ਔਲਾਦ ਦੀ ਕਸਮ ਨਹੀਂ ਚਾਹੀਦੀ, ਮੈਨੂੰ ਮਿੰਬਰ ਦੀ ਅਜ਼ਮਤ ਦੀ ਕਸਮ ਹੈ, ਗੁਰਬਤ ਜ਼ਹਰਾਤ ਮੇਰੇ ਕੋਲ ਇਸ ਤੋਂ ਵੱਡਾ ਜੁਮਲਾ ਕੋਈ ਨਹੀਂ, ਪੁੱਤਰਾਂ ਦੇ ਸਿਰ 'ਤੇ ਹੱਥ ਰੱਖ ਕੇ ਦੀ ਮੈਨੂੰ ਹਸਨ ਅਤੇ ਹੁਸੈਨ ਦੀ ਕਸਮ ਹੈ, ਮੈਂ ਸੱਚੀ ਹਾਂ। ਪਰ ਮਾਤਮ ਜਿਹਨਾਂ ਨੂੰ ਸੋਹਣਾ ਲੱਗਦਾ ਜਿਹੜੇ ਅਜ਼ਾਦਾਰ ਬੈਠੇ, ਜੀ ਕਰਾਂ, ਮੈਨੂੰ ਹਸਨ ਅਤੇ ਹੁਸੈਨ ਦੀ ਕਸਮ ਹੈ, ਮੈਂ ਸੱਚੀ ਹਾਂ। ਬੇਗਰ ਤਦੇ ਮੈਂ ਨਹੀਂ ਮੰਨਦਾ, ਬੀਬੀ ਆਦੀ ਮਨਸੇ ਕਿਵੇਂ ਲਾ, ਉਹ ਗੱਲ ਮੈਂ ਸਮਝਾਵਾਂ, ਮੈਂ ਵੇਟ ਕਰ ਲੱਗਾ ਕਿਵੇਂ ਮਨਸੇ। ਅਦੇ ਕੋ ਲਿਖਿਆ ਹੈ ਬੀਬੀ ਆਦੀ ਮੇਰੇ ਪਿਓ ਦੇ ਹੱਥਾਂ ਦੀ ਤਹਿਰੀਰ, ਅਦੇ ਪੇਸ਼ ਕਰ। ਪਹਿਲੇ ਮੈਂ ਪੜ੍ਹਦਾ, ਮੇਰੀ ਸੈਨ ਬੁਰਕੇ 'ਚੋਂ ਹੱਥ ਕੱਢਿਆ ਤਹਿਰੀਰ ਦਿੱਤੀ, ਫਿਰ ਮੈਂ ਕਿਤਾਬ 'ਚ ਪੜ੍ਹਿਆ ਜਾਂਦਾ ਸੂਰਤ ਕੋਲੋਂ ਪੜ੍ਹਦਾ, ਉਹਦਾ ਹੱਥ ਬੇਗੈਰਤ ਨਹੀਂ ਵੇਖ ਸਕਦੇ, ਮੇਰੀ ਸੈਨ ਬੁਰਕੇ ਦੇ ਨਾਲ ਇਹ ਇੰਝ ਕਰਕੇ ਤਹਿਰੀਰ ਦਿੱਤੀ। ਤਹਿਰੀਰ ਪਹੁੰਚੀ, ਇਹੋ ਲਫ਼ਜ਼ ਵੈਨ, ਅੱਧਾ ਮਿੰਟ ਮੇਰੇ ਪਾਸ ਹੋਇਆ, ਜਿਹਦੇ ਹੱਥਾਂ 'ਤੇ ਤਹਿਰੀਰ ਆਈ ਔਰ ਤਹਿਰੀਰ ਪੜ੍ਹ ਕੇ ਹੱਸਣਾ ਸ਼ੁਰੂ ਕੀਤਾ, ਜਿਹੜੀ ਮਿੱਟੀ 'ਤੇ ਖੜੀ ਆਈ ਉਸ ਰੋਣਾ ਸ਼ੁਰੂ ਕੀਤਾ। ਮੈਂ ਜੁਮਲਾ ਲਾਹੌਰ ਪਿਆ ਆਦਮ ਬਾਬੇ ਅਸਲ ਸ਼ਾਹਰੀ ਤ੍ਰਿਡੇ ਵਾਲੇ ਮਾਲਕ ਸਿਹਤ ਤੋਂ ਤੰਦਰੁਸਤੀ ਅਤਾ ਫਰਮਾਵਣ, ਮੈਨੂੰ ਉਹਦੇ ਇਮਰਾਨ ਕਾਜ਼ਮੀ 350 ਬੰਦੇ ਤਹਿਰੀਰ ਪੜ੍ਹੀ, ਜਿਹਦੇ ਜਿਹਦੇ ਤਹਿਰੀਰ ਟੁਰਦੀ ਰਹੀ ਮੁਹੰਮਦ ਦੀ ਧੀ ਫਿਰਦੀ ਰਹੀ, ਹਰ ਕੋਈ ਤਹਿਰੀਰ ਪੜ੍ਹਦਾ ਰਹੀਆ ਮੁਹੰਮਦ ਦੀ ਧੀ ਰੋਂਦੀ ਰਹੀ, ਜਿਹਦੇ ਕੋਲ ਤਹਿਰੀਰ ਪਹੁੰਚਣੀ ਉਸ ਕੋਲ ਤਹਿਰੀਰ ਪਹੁੰਚੀ, ਉਸ ਤਹਿਰੀਰ ਪੜ੍ਹ ਕੇ ਹੱਸਣਾ ਸ਼ੁਰੂ ਕੀਤਾ, ਉਸ ਰੋਣਾ ਸ਼ੁਰੂ ਕੀਤਾ, ਇਹ ਹੱਸਦਾ ਰਹੀ ਆ
ਉਹ ਰੋਂਦੀ ਰਹੀ ਇਹ ਹੱਸਦਾ ਰਹੀ ਆ ਸ਼ਾਹ ਜੀ ਮੈਨੂੰ ਮਾਫ਼ੀ ਦੇਵੇ ਜਿਹੜੇ ਜਿਹਨਾਂ ਦੇ ਘਰ ਚੁਲਾ ਇਹ ਹੱਸਦਾ ਰਹੀ ਆ ਉਹ ਰੋਂਦੀ ਨਹੀਂ ਕਰਾਂ ਉਹ ਹੱਸਦਾ ਰਹੀ ਆ ਉਹ ਰੋਂਦੀ ਰਹੀ ਜਿਹੜਾ ਹੱਸਦਾ ਹੱਸਦਾ ਵੱਧਾ ਹਾ ਉਸ ਹੱਸ ਹੱਸ ਕੇ ਆਖਿਆ ਮੈਂ ਨਹੀਂ ਬਣੇਗਾ ਇਤਨੀ ਗੱਲ ਕਰਕੇ ਇਸ ਬਗੈਰ ਸਦਰ ਦੇ ਪੁਰ ਲੱਗੀ ਉਹ ਸਰਗੋਦੇ ਦਾ ਗੈਰਤਮੰਦ ਦਾਦਾਰ ਖੁਰਦੇ ਜ਼ਮੀਨ ਤੇ ਇਹਨੂੰ ਮੁਹੰਮਦ ਦੀ ਧੀ ਚਾਵਣ ਲੱਗੀ ਆ ਇੱਥੇ ਵਾਲ ਕਾਲੇ ਹਨ ਦਰਬਾਰ ਚ ਮੰਗਦੀ ਪਈ ਆ ਬੀਬੀ ਆਦੀ ਮੈਂ ਪਿਓ ਦੇ ਲਾ ਮੈਂ ਦੀਵਾਰ ਸਹਾਨਾ ਆਖੋ ਮੈਂ ਬੋਲਾ ਜੀ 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 ਨੌਕਰਾ ਨੌਕਰਾ ਬੀਬੀ ਆਦੀ ਬਹੁ ਦੇਰ ਲਈ ਮੈਂ ਖੜ ਸਕਦੀ ਤੇ ਸੁਲਤਾਨ ਪਿਓ ਦੀ ਦੀਆ ਬੀਬੀ ਆਦੀ ਮੇਰਾ ਕੋਈ ਨਹੀਂ ਮਾਣ ਬਿਰਾਵਾਂ ਵਾਲਾ ਤਾਈ ਹੁਣ ਤਾਈ ਰੋ ਜੀ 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 ਇਜਾਜ਼ਤ ਦਿਵਿਆ ਜੀ ਇਜਾਜ਼ਤ ਦਿਵਿਆ ਜਿਹੜਾ ਲਫ਼ਜ਼ ਮੈਂ ਜੀ ਨੌਕਰਾ ਰੋਕਿਆ ਨਹੀਂ ਮੈਂ ਲਫ਼ਜ਼ ਆਖਾਂ ਇਹ ਸਾਹਮਣੇ ਸਰਕਾਰ ਦੀ ਜ਼ਰੀ ਮਾਫ਼ੀ ਦੀ ਇਜਾਜ਼ਤ ਵਕਤ ਨਹੀਂ ਵਕਤ ਨਹੀਂ ਇਹ ਸਾਹਮਣੇ ਹੱਥ ਨਾ ਜੋੜੋ ਜੀ ਇਹ ਸਾਹਮਣੇ ਸਰਕਾਰ ਜੀ ਮਾਫ਼ੀ ਦੇ ਮਾਫ਼ੀ ਦੀ ਬੇਬਦਰ ਕੋ ਅੱਲਾ ਵਾਸਤੇ ਮਾਫ਼ੀ ਦੀ ਬੇ ਇਹ ਸਾਹਮਣੇ ਸਰਕਾਰ ਦੀ ਜ਼ਰੀ ਮੇਰੇ ਕੋਲ ਇਸ ਤੋਂ ਵੱਡੀ ਕਸਮ ਨਹੀਂ ਮੈਂ ਝੂਠ ਬੋਲਾਂ ਮੈਂ ਸਰਕਾਰ ਦਾ ਮੁਜਰਮ ਮੈਂ ਪਾਕ ਮੁਹੰਮਦ ਦਾ ਮੁਜਰਮ ਮੈਂ ਅੱਲਾ ਦਾ ਮੁਜਰਮ ਤੂੰ ਮਾਤਮ ਨਾ ਕਰੇ ਤੂੰ ਜਾਣ ਪਾਕ ਮੁਹੰਮਦ ਦੀ ਨਹੀਂ ਜਾਣੇ ਜਨਾਬੇ ਹਸਨ ਬਾਦਸ਼ਾਹ ਰਿਵਾਇਤ ਕਰੇ ਦੇਣ ਅੱਜ ਅਸੀਂ ਦਰਬਾਰ ਚੋਂ ਵਾਪਸ ਆਏ ਕੁਝ ਦਿਨਾਂ ਦੇ ਬਾਅਦ ਮੁਸਲਮਾਨ ਅੱਗ ਲੈ ਕੇ ਦਰਵਾਜ਼ੇ ਤੇ ਆਏ ਇਲਾ ਸਾਡੇ ਦਰਵਾਜ਼ੇ ਨੂੰ ਅੱਗ ਲਾਈ ਦਰਵਾਜ਼ਾ ਜਲਦਾ ਵਧਾ ਇੱਕ ਬਗੈਰ ਸਾਡੇ ਦਰਵਾਜ਼ੇ ਨੂੰ ਲੱਤ ਮਾਰੀ ਦਰਵਾਜ਼ਾ ਮੇਰੀ ਮਾਂ ਤੇ ਜੜਿਆ ਥੱਲੇ ਮੇਰੀ ਮਾਂ ਉੱਤੇ ਦਰਵਾਜ਼ਾ ਉੱਤੋਂ ਲੱਗਦੇ ਰਹੇ ਇਹ ਮੇਰੇ ਚਾਹੇ ਇਲਾ ਮੇਰੇ ਬਾਬੇ ਅਲੀ ਦੇ ਗੱਲ ਚ ਰੱਸੀ ਪਾਈ ਮੇਰੇ ਬਾਬੇ ਨੂੰ ਦਰਬਾਰ ਲੈ ਗਏ ਮੇਰੀ ਮਾਂ ਪਿੱਛੇ ਗਈ ਜਦੋਂ ਵਾਪਸ ਆਈਏ ਮੇਰੀ ਮਾਂ ਦੇ ਮੂੰਹ ਤੇ ਕੱਪੜਾ ਮੈਨੂੰ ਬਾਬੇ ਆਖਿਆ ਮੂੰਹ ਵੇਖ ਮੈਂ ਡਿੱਟਾ ਮੇਰੀ ਮਾਂ ਦੇ ਮੂੰਹ ਤੇ ਉਂਗਲੀਆਂ ਦੇ ਨਿਸ਼ਾਨ ਕਿਸੇ ਬਗੈਰ ਤਾਂ ਬਾਚਾ ਅਦੀਏ